ਅਸੀਂ ਆ ਗਏ ਸੀ ਪਰ ਮਾਸਟਰ ਜੀ ਨੂੰ ਬੁਖਾਰ ਦੇਖੋ ਕਿੰਨਾ ਹੋਇਆ ਵਿਚਾਰਿਆਂ ਨੂੰ ਜੀ ਕਿਦਾਂ ਠੀਕ ਆ ਨਾ ਓਏ ਹਾਏ ਬਹੁਤ ਬਿਮਾਰ ਹੋ ਗਏ ਵਿਚਾਰੇ ਬੰਦੇ ਦੇ ਸਰੀਰ ਤੇ ਨਾ ਮਾੜਾ ਕਾ ਮਾਸ ਹੋਣਾ ਚਾਹੀਦਾ ਕਹਿੰਦੇ ਮਾੜੀ ਕਿ ਫੈਟ ਹੋਣੀ ਚਾਹੀਦੀ ਬੰਦੇ ਦੇ ਸਰੀਰ 'ਚ ਦਿਲਪ੍ਰੀਤ ਕੌਰ ਵਾਂਗੂ ਚਲੋ ਸਾਰੇ ਜਣੇ ਕਹੋ ਇਹਨਾਂ ਨੂੰ ਕਿ ਠੀਕ ਹੋ ਜਾਣ ਛੇਤੀ ਛੇਤੀ ਹੋਏ ਨਾ ਠੀਕ ਬਸ ਬਾਏ ਇੱਕ ਕੰਬਲ ਉਹ ਵੀ ਪੇ ਆਇਆ ਦੋ ਲਏ ਸੀ ਪਹਿਲਾਂ ਕੱਲ ਸਫਾਈਆਂ ਜ਼ਿਆਦਾ ਕਰ ਲਈਆਂ ਮਾਸਟਰ ਨੇ ਆਹੋ ਮੈਂ ਸਫਾਈਆਂ ਕੱਲ ਹੀ ਕਰਨੀਆਂ ਖਾਂ ਲਾ ਕੱਲ ਤਾਂ ਕੋਈ ਸਫਾਈ ਨਹੀਂ ਹੋਈ ਆ ਵੇਖੋ ਜੀ ਆ ਬੰਦਿਆਂ ਦਾ ਹੈ ਕਹਿੰਦੇ ਜੀ ਪੀਣੀ ਨਹੀਂ ਫਰੂਟੀ ਏਦਾਂ ਪਿਆਉਣੀ ਪੈਣ ਦੀ ਤੇ ਤਾਂ ਕੀ ਆ ਠੀਕ ਹੋਣਾ ਨਹੀਂ ਇੱਕ ਦਿਨ 'ਚ ਫਿਰ ਪਾਏ ਜੇ ਬਰਗਰ ਨਹੀਂ ਖਾਣਾ ਫਿਰ ਫਾਈਨਲੀ ਸ਼ੁਭ ਮਹੂਰਤ ਆ ਗਿਆ ਹੈਲੋ ਗਾਈਸ ਆਈ ਐਮ ਸੋ ਇਲ ਫਰੋਮ ਯੈਸਟਰਡੇ ਬਾਏ ਲੱਗ ਗਏ ਚਲੋ ਪਹਿਲਾਂ ਨਾਲੋਂ ਥੋੜ੍ਹੇ ਸਹੀ ਤਾਂ ਹੈ ਹੈ ਨਾ ਜੀ ਬਾਏ ਖਿਚੜੀ ਨਹੀਂ ਖਾਣੀ ਮੈਂ ਕੱਲ੍ਹ ਰਾਤ ਦੇ 1 ਵਜੇ ਤੋਂ ਬਹੁਤ ਬਿਮਾਰ ਸੀ ਮਾਸਟਰ ਜੀ ਵੀ ਮੇਰੇ ਨਾਲ ਜਾਗੇ ਹੋਏ ਸੀ ਵਿਚਾਰੇ ਮੇਰੇ ਕੋਲੋਂ ਫੋਨ ਫੜ ਨਹੀਂ ਹੋ ਰਿਹਾ ਇਸ ਲਈ ਮੈਂ ਸਰਾਣੇ ਨਾਲ ਸਰਾਣੇ ਨਾਲ ਢਾਸ ਨਾਲ ਆ ਰਹੀ ਹਾਂ ਇਹ ਮੈਨੂੰ ਸਵੇਰ ਦੇ 4 ਪਤਾ ਨਹੀਂ ਕੀ ਇਲੈਕਟ੍ਰਿਕ ਪਤਾ ਨਹੀਂ ਕੀ ਪਲਾਈ ਜਾ ਰਹੇ ਨੇ ਹੁਣ ਮੇਰੀ ਜਵਾਨ ਚੱਲਣਾ ਸ਼ੁਰੂ ਹੋਈ ਹੈ ਪੂਰੇ 1 ਘੰਟਾ ਪਹਿਲਾਂ ਔਰ ਹੁਣ ਟਾਈਮ ਹੋ ਗਿਆ ਹੈ 8:02 ਰਾਤ ਦੇ ਮੈਂ ਕੱਲ੍ਹ ਰਾਤ ਦੇ 1 ਵਜੇ ਤੋਂ ਬਹੁਤ ਜ਼ਿਆਦਾ ਬਿਮਾਰ ਸੀ ਬਿਮਾਰੀ ਦੀ ਐਪਲੀਕੇਸ਼ਨ ਓਕੇ ਬਾਏ ਆਪ ਜੀ ਦੀ ਆਗਿਆਕਾਰੀ ਤੇ ਪ੍ਰੀਤ ਕੌਰ ਮੇਰੇ ਲਈ ਖਿਚੜੀ ਆ ਗਈ ਆ ਬਿਮਾਰਾਂ ਵਾਲਾ ਖਾਣਾ ਮੈਂ ਲੱਗੀ ਹਾਂ ਭਿੰਡੀਆਂ ਬਣਾਉਣ ਔਰ ਟਿੰਡੇ ਬਣਾਉਣ ਮੇਰਾ ਟਿੰਡੇ ਖਾਣ ਦਾ ਬਹੁਤ ਦਿਲ ਕਰਦਾ ਸੀਗਾ ਹੈਲੋ ਗਾਈਜ਼ ਆਈ ਐਮ ਇਲ ਗਾਈਜ਼ ਆਈ ਐਮ ਸੋ ਸੋ ਇਲ ਗਾਈਜ਼ ਥੈਂਕ ਯੂ ਸੋ ਮੱਚ ਤੁਸੀਂ ਮੇਰੇ ਚੈਨਲ ਨੂੰ ਨਿਆ ਨੇ ਸਬਸਕ੍ਰਾਈਬ ਕਰ ਦਿੱਤਾ ਮੇਰੀ ਆਹ ਵਾਲੀ ਬੇਹੁਦਾ ਜੀ ਸ਼ਕਲ ਦੇਖਣ ਦੇ ਬਾਵਜੂਦ ਵੀ ਹੁਣ ਮੈਂ ਥੋੜ੍ਹੀ ਜਿਹੀ ਕਾਇਮ ਹੋਈ ਹਾਂ ਬਿਲਕੁਲ ਥੋੜ੍ਹੀ ਜਿਹੀ ਪਰ ਪਤਾ ਨਹੀਂ ਕਾਹਦੇ ਮੈਂ ਇੰਨੀ ਸੋਹਣੀ ਲੱਗ ਰਹੀ ਹਾਂ ਪਤਾ ਨਹੀਂ ਕਿਉਂ ਜਦਕਿ ਅੱਜ ਮੈਂ ਸਵੇਰ ਦੀ ਨੇ ਕੁਛ ਵੀ ਨਹੀਂ ਫੇਸ ਵੋਸ਼ ਵੀ ਨਹੀਂ ਕੀਤਾ ਮੈਂ ਇੰਨੀ ਜ਼ਿਆਦਾ ਬਿਮਾਰ ਸੀ ਇਸ ਲਈ ਪਲੀਜ਼ ਹੋਰ ਸਬਸਕ੍ਰਾਈਬ ਕਰ ਦਿਉ ਕਿਉਂਕਿ ਮੈਂ ਇੰਨੀ ਜ਼ਿਆਦਾ ਬਿਮਾਰ ਸੀ ਕਿ ਬਾਏ ਟਿੰਡੇ ਕੱਟ ਛਿੱਲ ਹੋ ਗਏ ਆ ਕਮੈਂਟ ਕਰੋ ਕਿਹਨੂੰ ਕਿਹਨੂੰ ਟਿੰਡੇ ਨਹੀਂ ਪਸੰਦ ਟਿੰਡੇ ਔਰ ਕਰੇਲੇ ਇਹ ਬਣਨੀਆਂ ਮਾਸਟਰ ਜੀ ਲਈ ਕਿਉਂਕਿ ਇਹ ਟਿੰਡੇ ਨਹੀਂ ਖਾਂਦੇ ਤੁਹਾਡੇ ਸਾਰਿਆਂ ਵਾਂਗੂ ਪਤਾ ਨਹੀਂ ਕਿਉਂ ਮੁੰਡਿਆਂ ਨੂੰ ਮੈਨੂੰ ਲੱਗਦਾ ਟਿੰਡੇ ਔਰ ਕਰੇਲੇ ਨਹੀਂ ਪਸੰਦ ਹੁੰਦੇ ਨਹੀਂ ਨਹੀਂ ਕਰੇਲੇ ਤਾਂ ਖਾ ਲੈਂਦੇ ਟਿੰਡੇ ਔਰ ਵੱਡ ਕੱਦੂ ਗਈਆਂ ਨਹੀਂ ਪਸੰਦ ਨਹੀਂ ਬਣਾਉਂਦੀ ਤੁਹਾਡੀ ਆ ਜਾਓ ਇੱਕ ਤਾਂ ਸਾਡੇ ਘਰ 'ਚ ਇੰਨਾ ਖੌਫ ਆ ਜੇ ਮੈਂ ਫੋਨ ਲੈ ਕੇ ਬੈਠੀ ਹੋਵਾਂ ਕਿਤੇ ਮੇਰੀ ਵੀਡੀਓ ਨਾ ਬਣ ਜਾਵੇ ਕੱਟ ਹੋ ਗਿਆ ਸਾਰਾ ਕੁਛ ਸ਼ਾਮ ਨੂੰ ਬਣਾਵਾਂਗੇ ਹੁਣ ਵੈਜੀਟੇਬਲਸ ਕੱਟ ਹੋ ਗਿਆ ਮਾਸਟਰ ਜੀ ਪੀਣ ਲੱਗੇ ਲੱਸੀ ਦਹੀਂ ਪਤਾ ਨਹੀਂ ਕੀ ਹੁਣ ਫਿਰ ਆਪਾਂ ਤੁਹਾਨੂੰ ਸ਼ਾਮ ਨੂੰ ਮਿਲਦੇ ਠੀਕ ਹੈ ਬਾਏ ਔਰ ਤੁਹਾਨੂੰ ਪੂਰੀਆਂ ਗਰਮੀਆਂ ਮੇਰਾ ਆਈ ਨਾਈਟ ਸੂਟ ਦੇਖਣ ਨੂੰ ਮਿਲਣਾ ਸੋ ਹੈ ਨਾ ਜੀ ਪੂਰੀਆਂ ਗਰਮੀ ਮਤਲਬ ਇਹ ਹੀ ਨਹੀਂ ਮਤਲਬ ਇਹਦੇ ਨਾਲ ਤਾਂ ਹੈ 2-3 ਪੀਸ ਆ ਪਰ ਆਪਾਂ ਕੀ ਕਹਿੰਦੇ ਸੀਗੇ ਮੈਂ ਕਹਿ ਰਿਹਾ ਨਹੀਂ ਘਰ ਵਾਲੀ ਦਾ ਖਿਆਲ ਰੱਖਣਾ ਮੇਰਾ ਜਨਮ ਸਿੱਧ ਅਧਿਕਾਰ ਕੀ ਘਰ ਵਾਲੀ ਦਾ ਖਿਆਲ ਰੱਖਣਾ ਮੇਰਾ ਜਨਮ ਸਿੱਧ ਅਧਿਕਾਰ ਹੈ ਐਡ ਨੂੰ ਕਰੋ ਜਨਮ ਸਿੱਧ ਅਧਿਕਾਰ ਘਰ ਵਾਲੀ ਦਾ ਧਿਆਨ ਰੱਖਣਾ ਜੋਬ ਆ ਕਿ ਜਨਮ ਸਿੱਧ ਅਧਿਕਾਰ ਜਨਮ ਸਿੱਧ ਅਧਿਕਾਰ ਠੀਕ ਹੈ ਠੀਕ ਹੈ ਆਹ ਇਹ ਘਰ ਵਾਲੀ ਖੇਤੀ ਰਾਤ ਦੇ 3 ਵਜੇ ਦੀ ਆਈ ਵੇਖ ਲਈ ਕਿਹੜੇ ਜੰਡਿਆ ਤਾਂ ਆਹ ਫਿਰ ਵੇਖਣੀ ਹੁੰਦੀ ਹੈ ਬਈ ਨਾ ਇਹਨਾਂ ਡਾਕਟਰ ਲੈ ਕੇ ਆਏ ਰਾਤੀ 3 ਵਜੇ ਪਰਸੋਂ ਰਾਤੀ ਜਿਸ ਦਿਨ ਮੇਰੀ ਸਿਹਤ ਖਰਾਬ ਸੀ ਇਹ ਡਾਕਟਰ ਕਹਿੰਦੇ ਇਹ ਦੋਏ ਤਾਂ ਮੈਨੂੰ 1 ਵਜੇ ਦੇ ਦਿੱਤੀ ਹੈ ਤੁਸੀਂ ਇਹਨੂੰ ਇਹੀ ਲੱਗਾ ਦੇਣ ਇੰਨਾ ਨਹੀਂ ਫਰਕ ਫੁਰਕ ਪੈਣਾ ਮੈਂ ਕਹੇ ਤੁਸੀਂ ਇੰਨਾ ਧਿਆਨ ਰੱਖ ਲਿਓ ਉਸ ਟਾਈਮ ਵੀ 3 ਵਜੇ ਵੀ ਵਾ ਯੂ ਆਰ ਸੋ ਇੰਟੈਲੀਜੈਂਟ ਸਭ ਮੇਰੀ ਸੰਗਤ ਦਾ ਸਰਾ ਓਕੇ ਬਾਏ ਆ ਵੇ
मैं कट लाए भिंडियां लई और ये है मेरे टींडियां दे लई। और मैं लगी टमाटर काट और मिर्चा अच लगी कर टींडियां वाले प्याज भी ए। चलो बन गई रोटी आ रोटी ए लाई मैं आ बनाए टींडे सुके और भरमे आगी भिंडी और असं लगे खाण। गाइज मैं अपनी सासू माँ नू लाया फोन गए अज सारे जाने मेरे तो बिना घूमन। सासू माँ चुक नहीं रहे दराणी नू दराणी नू दराणी नू लगेगा फोन जे चक लूगी तो वधिया आ। अज गए दरबार साहब मत्था टेकन सारे जाने मेरे तो बिना।